ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਇਸ ਸਪੈਸ਼ਲ ਲਾਈਵ ਪ੍ਰੋਗਰਾਮ ਦੇ ਵਿੱਚ। ਪਾਰਕ ਕੈਪੀਟਲ ਹੋਲਡਿੰਗਸ ਦੀ ਟੀਮ ਸਾਡੇ ਨਾਲ ਪਹੁੰਚੀ ਹੋਈ ਹੈ ਇਸ ਫਰਮ ਬਾਰੇ ਅਤੇ ਕਿਸ ਤਰ੍ਹਾਂ ਦੀ ਇਨਵੈਸਟਮੈਂਟ ਓਪਰਚੁਨਿਟੀਜ਼ ਇਹ ਪ੍ਰੈਜ਼ੈਂਟ ਕਰਦੇ, ਖਾਸ ਕਰਕੇ ਇਸ ਰੀਅਲ ਏਸਟੇਟ ਕਲਾਈਮੇਟ ਦੇ ਵਿੱਚ। ਇਹਦੇ ਬਾਰੇ ਸਾਰੀ ਜਾਣਕਾਰੀ ਦੇਣ ਲਈ ਅੱਜ ਕੋ-ਫਾਊਂਡਰਸ ਫਰਮ ਪਾਰਕ ਕੈਪੀਟਲ ਸਾਡੇ ਨਾਲ ਜੁੜੇ ਹਨ। ਵਾਂਸ ਅਗੇਨ ਵੀ ਆਰ ਲਾਈਵ ਵਿਥ ਯੂ ਐਂਡ ਸਾਡੇ ਨਾਲ ਗੈਸਟ ਵੀ ਸਟੂਡੀਓ ਲਾਈਵ ਪਹੁੰਚੇ। ਸਭ ਤੋਂ ਪਹਿਲੇ ਤੁਹਾਨੂੰ ਦੋਨਾਂ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਪਰਮ ਜੋਹਲ, ਹਰਪ੍ਰੀਤ ਧਾਲੀਵਾਲ, co-founders ਪਾਰਕ ਕੈਪੀਟਲ ਹੋਲਡਿੰਗਸ। ਇਸ ਫਰਮ ਬਾਰੇ ਮੈਂ ਸਾਰੀ ਜਾਣਕਾਰੀ ਤੁਹਾਡੇ ਤੋਂ ਲੈਣਾ ਚਾਹੁੰਦੀ ਹਾਂ, ਬਟ ਉਸ ਤੋਂ ਪਹਿਲੇ ਪਰਮ, ਹਰਪ੍ਰੀਤ, ਤੁਸੀਂ ਦੋਨੋਂ, ਯੂ ਗਾਈਜ਼ ਆਰ ਯੰਗ educated professionals. ਤੁਹਾਡੀ finance ਦੇ ਵਿੱਚ background ਹੈਗੀ, you've done business, you've grown up in families that have done business. ਅੱਜ ਤੁਸੀਂ ਇੱਕ ਨਵਾਂ venture ਲੈ ਕੇ ਸਾਡੇ ਦਰਸ਼ਕਾਂ ਅੱਗੇ ਆਏ ਹੋ। I want you to give us a little bit of your personal background and what is Park Capital Holdings, Parm? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਮਵੀਰ ਜੋਹਲ ਆ ਤੇ ਆਪਾਂ ਮੇਰਾ ਪਾਰਟਨਰ ਹਰਪ੍ਰੀਤ ਧਾਲੀਵਾਲ ਆ ਤੇ ਆਪਾਂ ਕੰਪਨੀ ਫਾਊਂਡਡ ਕੀਤੀ ਆ ਪਿਛਲੇ ਸਾਲ। ਸੋ ਮੇਰਾ ਬੈਕਗਰਾਉਂਡ ਹੀ ਵੀ ਪਹਿਲਾਂ ਮੈਂ 7 ਸਾਲ ਨੌਕਰੀ ਕੀਤੀ ਪੁਲਿਸ ਵਾਲਿਆਂ ਦੇ ਵਿੱਚ। ਮੈਂ CHP ਆਫਿਸਰ ਹਾਂ ਤੇ ਮੁੜ ਕੇ ਲੋਕਲ ਕਮਿਊਨਿਟੀ ਕਾਲਜ ਦੇ ਵਿੱਚ ਮੈਂ ਕੰਮ ਕੀਤਾ ਸੀ। ਅਲੋਂਗ ਦ ਵੇ ਮੇਰੇ ਮਾਂ ਪਿਓ ਨੇ ਬਿਜ਼ਨਸ ਬਣਾਇਆ ਸੀ ਤੇ ਆਪਾਂ ਕਿਹਾ ਚੱਲ ਆਪਾਂ ਇੱਕ ਘਰ ਖਰੀਦੀਏ, ਇੱਕ ਘਰ 2 ਬਣ ਗਿਆ, 3 ਬਣ ਗਏ, 4 ਬਣ ਗਏ ਸੋ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਵੀ ਮੈਂ ਪੜ੍ਹ ਗਿਆ, ਮੇਰੀ MBA ਮੈਂ ਕੀਤੀ ਆ ਤੇ ਪਰਮਾਤਮਾ ਨੇ ਆਪਾਂ ਨੂੰ ਬਲੈਸ ਕਰਤਾ ਤੇ ਆਪਣਾ ਰੀਅਲ ਏਸਟੇਟ ਪੋਰਟਫੋਲੀਓ ਗਰੋ ਹੋ ਗਿਆ ਸੀ। ਸੋ ਮੈਂ ਨੌਕਰੀ ਛੱਡਤੀ। ਮੈਂ ਕਿਹਾ ਵੀ ਮੇਰਾ ਹੁਣ ਮੌਕਾ, ਮੇਰਾ ਮਾਂ ਪਿਓ ਨੇ ਮੇਰੇ ਪਿੱਛੇ ਹੀ ਕਹਿੰਦੇ ਆ ਵੀ ਜੋ ਤੂੰ ਕਰਨਾ ਪੁੱਤ ਕਰ ਲਾ। ਸੋ ਮੈਨੂੰ ਮੌਕਾ ਮਿਲਿਆ, ਮੈਂ ਤੇ ਹਰਪ੍ਰੀਤ ਮਿਲੇ ਸੀ ਆਪਣੇ ਮਿਊਚੁਅਲ ਫੈਮਿਲੀ ਫਰੈਂਡ ਨਾਲ ਤੇ ਅਸੀਂ ਕਿਹਾ ਵੀ ਆਪਾਂ ਜਿਹੜੀ ਆਪਰਚੁਨਿਟੀ ਆਪਾਂ ਕਰਦੇ ਆ ਪਰਸਨਲੀ ਮੇਰੇ ਪਰਿਵਾਰ ਨਾਲ, ਆਪਾਂ ਕਮਿਊਨਿਟੀ ਦੇ ਕਾਤੋਂ ਨਾਲ ਬਿਲਡ ਕਰੀਏ ਵੀ ਕਿਉਂਕਿ ਐਟ ਦੀ ਐਂਡ ਆਫ ਦ ਡੇ ਆਪਾਂ ਕਿੰਨੇ ਕੁ ਆਪਾਂ ਪੈਸੇ ਜੋੜ ਸਕਦੇ ਆ, ਕਿੰਨਾ ਕਿ ਮੈਂ ਇਕੱਲਾ ਘਰ ਖਰੀਦ ਸਕਦਾ, ਰਾਈਟ। ਜੇ ਆਪਾਂ ਟੁਗੇਦਰ ਕੰਮ ਕਰੀਏ, ਕਮਿਊਨਿਟੀ ਨਾਲ ਕੰਮ ਕਰੀਏ, ਆਪਾਂ ਜ਼ਿਆਦਾ ਵੱਧ ਸਕਦੇ ਹਾਂ। ਸੋ ਆਪਾਂ ਗੱਲਬਾਤ ਕੀਤੀ ਤੇ ਆਪਾਂ ਕੰਪਨੀ ਸ਼ੁਰੂ ਕਰਤੀ ਆ। ਸੋ ਮੇਰਾ ਇੰਟਰੋਡਕਸ਼ਨ ਇਹ ਆ ਤੇ ਅਸੀਂ ਹੁਣ ਦੋਵੇਂ ਫੁੱਲ ਟਾਈਮ ਰੀਅਲ ਏਸਟੇਟ ਕਰਦੇ ਹਾਂ। ਹਰਪ੍ਰੀਤ, ਮੈਂ ਚਾਹਾਂਗੀ ਤੁਸੀਂ ਥੋੜਾ ਜਿਹਾ ਆਪਣੇ ਬਾਰੇ ਦੱਸੋ, ਬਿਕਾਜ਼ ਯੂ ਹੈਵ ਅ ਵੈਰੀ well tracked career in finance, in business, that sets you up for what you guys are doing now with this company. Yep. To start off, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਰਪ੍ਰੀਤ ਧਾਲੀਵਾਲ। ਅੱਜ ਮੈਂ ਇੰਗਲਿਸ਼ 'ਚ ਬੋਲੂੰਗਾ ਨਾ ਮੇਰਾ ਪਾਰਟਨਰ ਪਾਰਮ ਉਹ ਪੰਜਾਬੀ 'ਚ ਬੋਲੂਗਾ। To start off, a little bit about me. I grew up around my father, always doing business, and I always wanted to be like him, sort of. And I knew from the very beginning my passion was in business. I didn't know what I wanted to do it in, but I knew business was it for me, right? I tried out different fields, but they just didn't speak to me. And then just being around my father, trying to be as hands-on as possible, he would always kick me to the side, focus on school, don't even worry about this is not for you, right? And I was like, no, I want to do this, I want to do this, I want to do this. I think I was like 19 years old. I came to my dad and I was like, hey, look, I think it's time for me to take over everything. He's like, you don't even have facial hair. What are you talking about, right? And I was like, no, look, it's time for me to do this. And he took the biggest leap of faith and trust in me. And he was like, look, this is everything. You already know what we have. This is how it all works. Go. I answer to you now. I was like, wow, right? This is really it. So ever since then, I've been grinding, putting my time in, learning the business, the real first-hand experience. There's textbook business and then there's real life business. Yep. Parm knows. Completely different, right? But I went on and I did my bachelor's degree in finance from the University of Texas at Dallas. Later on, I went on and did my master's degree in data science, also from the University of Texas at Dallas. I went on and I worked at 2 Fortune 500 companies, one being a Fortune 25 company. I have all around experience in finance, whether it's acquisitions, regular finance principles, and also financial engineering. So I understand the data sides, the mathematical sides, and how to apply both of them together. So that's a little bit about me and my background. So ਕਿਸ ਤਰ੍ਹਾਂ ਇਸ ਫਰਮ ਨੂੰ ਬਣਾਉਣ ਦਾ idea ਆਇਆ? What made you guys think, in a world where there's unlimited investing options, people can literally ਆਪਣੇ ਫੋਨ ਤੇ ਜਾ ਕੇ ਐਪ ਤੇ 2 ਮਿੰਟਾਂ ਦੇ ਵਿੱਚ ਉਹ ਡਾਊਨਲੋਡ ਕਰਕੇ ਪੈਸੇ ਇਨਵੈਸਟ ਕਰ ਸਕਦੇ ਆ, ਔਰ ਕਿਸੇ ਵੀ ਸਟੋਰ ਫਰੰਟ, Edward Schwab, these kind of places ਤੇ ਜਾ ਕੇ ਆਪ ਦੇ ਪੈਸੇ ਇਨਵੈਸਟ ਕਰ ਸਕਦੇ ਆ. What made you guys put together this firm in this climate? Yeah. So ਜਦੋਂ ਆਪਾਂ ਫਾਈਨੈਂਸ ਬਾਰੇ ਸੋਚਦੇ ਆ, ਮੈਂ ਬਹੁਤ ਤਰੀਕਾ ਵੇਖਿਆ। ਮੇਰੀ ਮਾਮ ਦੇ ਤੇ ਮੇਰੀ ਡੈਡ ਨੇ ਜਿੱਦਾਂ ਸਟਰਗਲ ਕੀਤੀ ਆ। ਜਦੋਂ ਇੱਥੇ ਆਏ ਸੀ ਉਹਨਾਂ ਦਾ ਮੈਂਟੈਲਿਟੀ ਵੀ ਸਿਰ ਥੱਲੇ ਰੱਖੋ ਤੇ ਕੰਮ ਕਰੋ।
ਤੇ ਉਹਨਾਂ ਨੇ ਆਪਣਾ ਬਿਜ਼ਨਸ ਬਿਲਡ ਕਰਤਾ ਬਹੁਤ ਮਿਹਨਤ ਕਰਕੇ ਤੇ ਉਹਨਾਂ ਨੂੰ ਇੰਨੇ ਮੌਕੇ ਨਹੀਂ ਮਿਲੇ ਜ਼ਿੰਦਗੀ ਦੇ ਵਿੱਚ ਵੀ ਆਹ ਕਰਨ ਨੂੰ ਉਹ ਕਰਨ ਨੂੰ ਉਹਨਾਂ ਨੇ ਪਰਿਵਾਰ ਪਾਲਿਆ ਤੇ ਕੰਮ ਕੀਤਾ ਸਾਨੂੰ ਉਹਨਾਂ ਨੇ ਬੈਨੀਫਿਟ ਦਿੱਤਾ ਆ ਵੀ ਪੜ੍ਹਨ ਨੂੰ ਤੇ ਕੁਛ ਕਰਨ ਨੂੰ ਸੋ ਸਾਨੂੰ ਵਾਈਡ ਨੈਟ ਆਇਆ ਵੀ ਆਪਾਂ ਨੂੰ ਜਦੋਂ ਆਪਾਂ ਕਾਲਜ ਗਏ ਹਾਂ ਵੀ ਵੇਖ ਸਕਦੇ ਸੀ ਵੀ ਕੀ ਕਰਨ ਡਿਆ ਕੀ ਹੋਣ ਡਿਆ ਦੁਨੀਆ ਦੇ ਵਿੱਚ ਤੇ ਜਦੋਂ ਆਪਾਂ ਪਰਸਨਲੀ ਆਪਾਂ ਰੀਅਲ estate ਕੀਤੀ ਸੀ ਆਪਾਂ ਆਪ ਖਰੀਦੀ ਸੀ ਤੇ ਮੈਂ ਕਿੰਨੀਆਂ ਬੁੱਕਾਂ ਪੜ੍ਹੀਆਂ ਮੈਂ ਜਦੋਂ ਮੈਂ MBA ਮੇਰਾ ਪਲਾਨ ਵੀ ਕੀਤਾ ਸੀ ਵੀ ਕਿੱਦਾਂ ਪੈਸੇ ਬਣਦੇ ਆ ਵੀ ਕਿੱਦਾਂ ਸਿਸਟਮ ਕੰਮ ਕਰਦਾ ਤੇ ਮੁੜ ਕੇ ਆਪਾਂ ਵੇਖਿਆ ਸੀ ਵੀ ਮੇਰੇ ਮੰਮੀ ਡੈਡੀ ਨੇ ਕਿਤੇ ਨਹੀਂ ਕਹਿਣਾ ਸੀ ਵੀ ਕੋਈ ਗੱਲ ਨਹੀਂ ਮੈਂ ਤੈਨੂੰ $1,00,000 ਦੇ ਦੂੰਗਾ ਤੂੰ ਸਟਾਕ ਮਾਰਕੀਟ 'ਚ ਪਾ ਦੇਣਾ ਕਹਿਣਾ ਤੂੰ ਪਾਗਲ ਆ ਇੰਨਾ ਮਿਹਨਤ ਆਪਾਂ ਕੀਤੀ ਪੈਸਿਆਂ ਦੀ ਰਾਈਟ ਪਰ ਉਹਨਾਂ ਨੂੰ ਮੈਂ ਜਦੋਂ ਸਮਝਾ ਕੇ ਕਿਹਾ ਸੀ ਵੀ ਲੁੱਕ ਜੇ ਆਪਾਂ ਇੱਦਾਂ ਘਰ ਖਰੀਦਦੇ ਆ ਇੱਦਾਂ ਆਪਣਾ ਕਿਰਾਇਆ ਆਉਂਦਾ ਆ ਆਪਣਾ ਐਸਿਡ ਹੈਗਾ ਆ ਉਹ ਮੰਨ ਗਏ ਉਹ ਕਹਿੰਦੇ ਆ ਠੀਕ ਆ ਤੂੰ ਪੜ੍ਹਿਆ ਤੂੰ ਕੀਤਾ ਤੇ ਤੂੰ ਸਾਨੂੰ ਸ਼ੋਅ ਕੀਤਾ ਤੂੰ ਕਰ ਸਕਦਾ ਕਰ ਲਾ ਤੇ ਮੇਰਾ ਵੀ ਇਰਾਦਾ ਵੀ ਬਾਕੀ ਲੋਕਾਂ ਦਾ ਵੀ ਇੱਦਾਂ ਸੇਮ ਸਿਚੁਏਸ਼ਨ ਹੈ ਕਈ ਲੋਕੀ ਡਰਦੇ ਆ ਵੀ ਪੈਸੇ ਰੱਖਣ ਦੇ ਵਿੱਚ ਹੁਣ ਅੱਜ ਵੇਖੋ ਸਟਾਕ ਮਾਰਕੀਟ ਦੇ ਵਿੱਚ ਜਿੱਦਾਂ ਸਟਾਕ ਮਾਰਕੀਟ ਡਾਊਨ ਹੋ ਗਈ ਆ ਪਰ honestly ਅਸੀਂ ਕਹਿ ਸਕਦੇ ਰਾਤ ਨੂੰ ਅਸੀਂ ਤੇ ਸੋਹਣਾ ਸੌਂਦੇ ਆ ਸਾਨੂੰ ਕੋਈ ਪ੍ਰੋਬਲਮ ਹੈ ਨਹੀਂ ਆ ਵੀ ਸਟਾਕ ਮਾਰਕੀਟ ਕਰਨ ਡਿਆ ਸਾਡੇ ਕਿਰਾਏ ਆਉਂਦੇ ਆ ਤੇ ਆਪਾਂ ਚੀਜ਼ਾਂ ਆਪਣੀਆਂ ਵਧੀਆ ਜਾਂਦੀਆਂ ਜਦੋਂ ਰੀਅਲ estate ਦੀ ਗੱਲ ਆਉਂਦੀ ਹੈ the word real is in there for a reason when it comes to the type of investment right ਅਸੀਂ ਇਨਵੈਸਟਮੈਂਟ ਦੀ ਗੱਲ ਕਰਨ ਲੱਗੇ ਹਾਂ ਲੋਕਾਂ ਦੇ ਪੈਸਿਆਂ ਬਾਰੇ ਗੱਲ ਕਰਨ ਲੱਗੇ ਹਾਂ so I know that we should give a disclaimer here ਪਰਮ ਹਰਪ੍ਰੀਤ ਤੁਸੀਂ ਭਾਵੇਂ ਇਨ ਚੀਜ਼ਾਂ ਬਾਰੇ ਲੋਕਾਂ ਨੂੰ ਗਾਈਡ ਵੀ ਕਰਦੇ ਹੋ and this is your business but there is something that you need to let folks know before we get started so disclaimer ਹੈਗਾ ਆ ਵੀ ਜੇ ਤੁਸੀਂ ਸਾਡੇ ਨਾਲ ਪੈਸੇ ਪਾਉਣੇ ਆ ਸਾਡਾ ਬਿਜ਼ਨਸ ਇੱਦਾਂ ਆ ਵੀ ਅਸੀਂ ਪੈਸੇ ਜੋੜਦੇ ਆ ਤੇ ਆਪਾਂ LLC ਬਣਾਉਂਦੇ ਆ ਉਹ LLC ਦੇ ਵਿੱਚ ਤੁਹਾਡਾ ਹਿੱਸਾ ਹੈਗਾ ਆ ਤੇ ਆਪਾਂ ਲਿਮਿਟਡ ਪਾਰਟਨਰਸ਼ਿਪ ਅਗਰੀਮੈਂਟ ਆਪਾਂ ਸਾਈਨ ਕਰਦੇ ਆ ਮੈਂ ਤੇ ਹਰਪ੍ਰੀਤ ਜਨਰਲ ਪਾਰਟਨਰ ਆ ਇਹ ਹੁੰਦਾ ਵੀ ਸਾਰੀ ਸਿਰਦਰਦੀ ਸਾਡੇ ਸਿਰ ਦੇ ਉੱਤੇ ਆ ਜੇ ਕੋਈ ਲੋਨ ਡਿਫਾਲਟ ਹੋ ਗਿਆ ਉਹ ਸਾਡੇ ਸਿਰ ਦੇ ਉੱਤੇ ਆ ਜੇ ਕੋਈ ਜਿਹਦਾ ਡਿੱਗ ਗਿਆ ਪ੍ਰਾਪਰਟੀ ਦਾ ਲਾਸ ਹੋਣਾ ਉਹ ਵੀ ਸਾਡੇ ਸਿਰ ਦੇ ਉੱਤੇ ਹੈਗਾ ਪਰ ਜੇ ਤੁਸੀਂ ਸਾਡੇ ਨਾਲ ਪੈਸੇ ਪਾਉਣਾ ਆ ਤੁਹਾਨੂੰ ਅਸੀਂ ਇਨਕਰੇਜ ਕਰਦੇ ਵੀ ਸਾਨੂੰ ਫੋਨ ਕਰੋ ਆਪਾਂ ਗੱਲਬਾਤ ਕਰਾਂਗੇ ਕਿਉਂਕਿ ਤੁਹਾਨੂੰ ਅਕ੍ਰੈਡਿਟਡ ਇਨਵੈਸਟਰ ਹੋਣਾ ਚਾਹੀਦਾ ਤੁਸੀਂ ਜਿਹੜਾ ਮਰਜ਼ੀ ਬੰਦਾ ਨਹੀਂ ਆਪਣੇ ਨਾਲ ਪਾ ਸਕਦਾ ਆਪਣੇ ਕਾਨੂੰਨ ਹੈਗੇ ਆ ਜਿਹੜੇ ਆਪਾਂ ਨੂੰ ਫਾਲੋ ਕਰਨੇ ਪੈਂਦੇ ਆ ਰੂਲ ਆ ਲਾਅ ਆ ਰੈਗੂਲੇਸ਼ਨ ਆ ਇਹ ਗਵਰਨਮੈਂਟ ਨੇ ਵਿੱਚ ਪਾਇਆ ਆ ਵੀ ਪ੍ਰੋਟੈਕਸ਼ਨ ਕਰਨ ਹੁਣ ਆਪਾਂ ਇੱਥੇ ਬੈਠੇ ਆ ਬਹੁਤ ਸੋਹਣੀ ਕਨਵਰਸੇਸ਼ਨ ਹੋਣ ਡਿਆ ਆਪਾਂ ਲੱਗਦੇ ਆਪਾਂ ਚੰਗੇ ਬੰਦੇ ਆ ਪਰ ਤੁਹਾਨੂੰ ਕੀ ਪਤਾ ਤੁਸੀਂ ਬੈਠੇ ਪਹਿਲੀ ਵਾਰ ਸਾਨੂੰ ਵੇਖਿਆ ਅਸੀਂ ਤੁਹਾਨੂੰ ਨਹੀਂ ਜਾਣਦੇ ਤੁਸੀਂ ਸਾਨੂੰ ਨਹੀਂ ਜਾਣਦੇ ਪਰ ਆਪਣੇ ਸਿਸਟਮ ਪਲੇਸ ਦੇ ਵਿੱਚ ਹੈਗੇ ਆ ਤੁਹਾਨੂੰ ਅਕ੍ਰੈਡੀਟੇਸ਼ਨ ਹੋਣੀ ਚਾਹੀਦੀ ਆ ਤੇ ਜਦੋਂ ਤੁਸੀਂ ਸਾਨੂੰ ਫੋਨ ਕਰੋਗੇ ਅਸੀਂ ਤੁਹਾਨੂੰ ਐਕਸਪਲੇਨ ਕਰ ਦੋਗੇ ਵੀ ਜੀ ਹਾਂਜੀ ਤੁਸੀਂ ਪਾ ਸਕਦੇ ਆ ਜਾਂ ਨਹੀਂ ਜੀ ਤੁਸੀਂ ਨਹੀਂ ਪਾ ਸਕਦੇ ਤੁਹਾਨੂੰ ਆਹ ਕਰਨਾ ਪੈਣਾ ਜਾਂ ਆਹ ਕਰਨਾ ਪੈਣਾ ਰਾਈਟ ਇੰਨਾ ਸੌਖਾ ਕੰਮ ਨਹੀਂ ਆ ਵੀ ਤੁਸੀਂ ਸਾਨੂੰ ਫੋਨ ਕਰੋ ਤੇ ਮੈਂ ਕਹੂੰਗਾ ਮੈਨੂੰ ਵੈਨਮੋ ਕਰ ਦਿਓ ਜਾਂ ਮੈਨੂੰ ਚੈੱਕ ਕਰ ਦਿਓ in fact there's no cash that is ever exchanged ਤੁਸੀਂ ਸਾਰੀ ਚੀਜ਼ਾਂ by the book ਬਿਲਕੁਲ legitimate ਤਰੀਕੇ ਦੇ ਨਾਲ ਜਿਸ ਤਰ੍ਹਾਂ ਤੁਸੀਂ ਮੈਨੂੰ ਦੱਸ ਰਹੇ ਹੋ ਕਰਦੇ ਹੋ ਰਾਈਟ ਯੂ ਆਰ ਫੋਲੋਇੰਗ ਐਵਰੀਥਿੰਗ ਟੂ ਅ ਟੀ ਐਂਡ ਇਹਦੇ ਵਿੱਚ ਕੁਝ ਕ੍ਰਾਈਟੀਰੀਆ ਆ ਜਾਂਦਾ ਹੈ ਰਾਈਟ ਇਨ ਦ ਸੈਂਸ ਕਿ ਲੋਕੀ ਜਦੋਂ ਤੁਹਾਡੇ ਨਾਲ ਅਗਰ ਇਨਵੈਸਟ ਕਰਨਾ ਚਾਹਣਗੇ ਜਿਸ ਤਰ੍ਹਾਂ ਤੁਸੀਂ ਕਿਹਾ ਯੂ ਹੈਵ ਟੂ ਬੀ ਏ ਕ੍ਰੈਡਿਟਡ ਇਨਵੈਸਟਰ ਉਹਦਾ ਕੁਝ ਮਿਨੀਮਮ ਰਿਕੁਆਇਰਮੈਂਟਸ ਹੁੰਦੀਆਂ ਕਿੰਨੇ ਕੁ ਪੈਸਿਆਂ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ ਡੂ ਯੂ ਗਾਈਜ਼ ਹੈਵ ਸਮਥਿੰਗ ਲਾਈਕ ਦੈਟ ਇਨ ਪਲੇਸ Yeah, so it's basically the regular accreditation laws, right? What that means, whether if you're a single person, you have to have 2 years of income of over $200,000, or if you're married, you and your spouse combined need to have 2 years of $300,000, or if that doesn't work for you, you need to have at least $1 million in net worth, excluding your home. And as far as us goes, you have to meet that accreditation criteria, one, because it proves you're a sophisticated investor, right? If the SEC deems you eligible to invest, you're good enough for us too, right? Of but course. aside from that, the minimum capital contribution that we accept is $50,000. That is a bare minimum. We don't take 5,000 here, 10,000 here. Right. I mean, you know, ਇੱਕ ਪਾਸੇ ਤਾਂ ਇਹ ਚੀਜ਼ ਚੰਗੀ ਹੈ ਕਿ ਤੁਸੀਂ ਜਿੱਦਾਂ ਪੰਜਾਬੀ 'ਚ ਬੋਲਦੇ ਹੋ ਪਰਿਵਾਰਾਂ ਦੇ ਵਿੱਚ ਤੁਸੀਂ ਆਪ ਵੇਖਿਆ ਕਿ ਕਿਸ ਤਰ੍ਹਾਂ ਕਮਿਊਨਿਟੀ ਦੇ ਨਾਲ ਜੁੜ ਕੇ ਅਗਰ ਅਸੀਂ ਕੰਮ ਕਰਦੇ ਹਾਂ we can go farther but at the same time you're doing things professionally right you know for lack of a better word ਜਿੱਦਾਂ ਬਾਕੀ ਗੋਰਿਆਂ ਦੀ ਫਰਮਸ ਹੁੰਦੀਆਂ ਉਹ ਸੇਮ ਪ੍ਰਿੰਸੀਪਲਸ ਨੂੰ ਤੁਸੀਂ ਅਪਲਾਈ ਕਰ ਰਹੇ ਹੋ ਰਾਈਟ ਪਰਮ ਹਰਪ੍ਰੀਤ You guys are based in Dallas. Your family is from Fresno and New York. Is your business also all over the country? Kin areas de vich tusi focus karde ho? So, do you want to take this one or? No, you got it. Okay. You know, ਆਪਾਂ opportunity ਦੇ ਆਪਾਂ ਵੇਖਾਂਗੇ ਜਿੱਥੇ ਦੇਸ਼ ਦੇ ਵਿੱਚ ਹੈਗੀ ਆ ਰਾਈਟ ਜੇ ਅੱਜ ਕੋਈ ਆਊਗਾ ਕਹੋਗਾ ਵੀ ਇੱਥੇ ਤੁਸੀਂ ਪੈਸੇ ਬਣ ਸਕਦੇ ਆ ਸਾਡੀ ਜੌਬ ਆ ਸਾਡੀ ਨੌਕਰੀ ਆ ਵੀ ਅਸੀਂ ਵੇਖਣਾ ਪੈਣਾ ਅਸੀਂ ਹਣਾ ਕਹਿਣਾ ਨਹੀਂ ਅਸੀਂ ਇੱਥੇ ਹੀ ਆ ਰਾਈਟ
ਆਪਣਾ ਮੇਨ ਫੋਕਸ ਕੈਲੀਫੋਰਨੀਆ, ਟੈਕਸਸ ਤੇ ਮਿਡ ਵੈਸਟ ਦੇ ਵਿੱਚ ਹੈਗਾ, ਆਪਾਂ ਮਿਜ਼ੂਰੀ ਦੇ ਵਿੱਚ ਆ ਤੇ ਪੈਨਸਿਲਵੇਨੀਆ ਦੇ ਵਿੱਚ ਆ। ਉਸ ਜਗ੍ਹਾ ਦੇ ਵਿੱਚ ਆਪਾਂ ਆਏ ਆ ਕਿਉਂਕਿ ਆਪਣੇ ਕੋਲ ਟੀਮ ਹੈਗੀ ਆ। ਜੇ ਤੁਸੀਂ ਆਪ ਵੀ ਰੀਅਲ ਏਸਟੇਟ ਇਕੱਲਾ ਕਰਨਾ, ਤੁਹਾਨੂੰ ਟੀਮ ਪਹਿਲੀ ਚਾਹੀਦੀ ਆ। ਇੰਨਾ ਸੌਖਾ ਨਹੀਂ ਆ ਵੀ ਤੁਸੀਂ ਘਰ ਖਰੀਦ ਲਓ ਤੇ ਦੈਟਸ ਇਟ, ਰਾਈਟ? ਤੁਹਾਨੂੰ ਬੰਦੇ ਹੀ ਚਾਹੀਦੇ ਆ ਵੀ ਜੇ ਕੋਈ ਪੇਂਟ ਕਰਨਾ ਜਾਂ ਕੋਈ ਰੂਫ ਫਿਕਸ ਕਰਨਾ, ਤੁਹਾਨੂੰ dealing with the tenants, etc. etc. ਤੇ ਬੈਂਕਿੰਗ ਰਿਲੇਸ਼ਨਸ਼ਿਪ ਚਾਹੀਦੀ ਆ, ਜੇ ਕਿਉਂਕਿ ਅਨਲੈਸ ਤੁਹਾਡੇ ਕੋਲ ਸਾਰੇ ਕੈਸ਼ ਪੈਸੇ ਹੈਗੇ ਆ। ਸੋ ਜਦੋਂ ਆਪਾਂ ਸਾਰੇ ਦੇਸ਼ ਤੇ ਆਪਾਂ ਵੇਖਦੇ ਆ, ਪਰ ਜੇ ਆਪਾਂ ਨੂੰ ਪਸੰਦ ਲੱਗਾ ਜਿੱਥੇ ਏਰੀਆ ਦੇ ਵਿੱਚ ਆਪਾਂ ਨਹੀਂ ਹੈਗੇ, ਆਪਣੀ ਪਹਿਲੀ ਜ਼ਿੰਮੇਵਾਰੀ ਆ ਵੀ ਆਪਾਂ ਟੀਮ ਬਿਲਡ ਕਰਨੀ ਆ, ਉੱਥੇ ਪ੍ਰਾਪਰਟੀ ਮੈਨੇਜਰ ਰੱਖਣੇ ਆ, ਬੈਂਕਿੰਗ ਰਿਲੇਸ਼ਨਸ਼ਿਪ ਆਪਾਂ ਕਰਨੀ ਆ, ਬੰਦੇ ਲੱਭਣੇ ਆ ਵੀ ਜਿਹੜੇ ਜੇ ਕੋਈ ਟੁੱਟ ਭੱਜ ਹੋਈ ਆਪਾਂ ਕਰ ਸਕਦੇ ਹਾਂ। ਤੇ ਜੇ ਉਹ ਚੀਜ਼ਾਂ ਹੈਗੀਆਂ, ਹਾਂਜੀ, ਫਿਰ ਉੱਥੇ ਆਪਾਂ ਕਰ ਦਾਂਗੇ। ਜੇ ਨਹੀਂ ਹੈਗੀਆਂ, ਜਿੱਥੇ ਸਾਡੇ ਏਰੀਆ ਆਲਰੇਡੀ ਹੈਗੇ ਆ, ਉੱਥੇ ਆਪਾਂ ਕੰਮ ਕਰਾਂਗੇ। So what I did sort of wanted to touch on that as well. Yeah, we have our main markets that we focus in, that we look more deeply in, Okay. but we don't limit ourselves to a specific market. You know, as he said, the main thing is, do we have a banking relationship? If not, how do we develop it? Do we have a property management company? If not, how do we source one, right? And there's many techniques that we use to do that. You know, we'll pick up the phone and we'll cold call every single bank out there, trying to talk to the highest banker in position and sort of just create conversation. Tell them about us, what assets we hold and how we operate. Same with property management companies. You know, even reach out to other landlords and sort of see, hey, who do you service your assets from, right? So we do all of that, and then on top of that, before we invest in a market, we take our time to become that market expert. We pull the population growth. We look at the median income. Okay. We look at the ethnic groups. We look at the poverty. We look at the crimes and the type of crimes. Is it property crime? Is it hate crime? Is it physical crime? We look at everything, right? So we don't limit ourselves to a market. There's a market that we're comfortable in. We've had proven success in, that we primarily focus in, but we will focus into another market if it hits all of our checklists. If not, then no. So there's a big checklist on who can partner with you and how you invest in a market. But I want to kind of learn a little bit about some of the success stories. Kin areas de vich, kin cheezan de vich tusi success pa rahe ho. What kind of properties you even invest in, right? Because this is a very specific, a niche area that you focus on, even if you may have various states under your belt. ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲੈਣ ਦਾ ਸਮਾਂ ਆ ਗਿਆ। ਇੱਕ ਵਾਰੀ ਫਿਰ ਤੁਹਾਡੇ ਨਾਲ ਲਾਈਵ ਜੁੜੇ ਆ ਪਾਰਕ ਕੈਪੀਟਲ ਹੋਲਡਿੰਗਸ ਦੇ ਕੋ-ਫਾਊਂਡਰਸ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਹਨ। ਇਹਨਾਂ ਦੇ ਨਾਲ ਤੁਸੀਂ ਵੀ ਗੱਲ ਕਰ ਸਕਦੇ ਹੋ। ਬ੍ਰੇਕ ਤੋਂ ਪਾਰ ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਸਵਾਗਤ ਕਰਦੇ ਹਾਂ। ਲਾਈਵ ਤੁਹਾਡੇ ਨਾਲ ਹਾਜ਼ਰ ਹੋਏ ਆ। ਪਾਰਕ ਕੈਪੀਟਲ ਹੋਲਡਿੰਗਸ ਦੀ ਟੀਮ ਸਾਡੇ ਨਾਲ ਪਹੁੰਚੀ ਹੋਈ ਹੈ। ਕਿਸ ਤਰ੍ਹਾਂ ਤੁਸੀਂ ਇਨਵੈਸਟ ਕਰਕੇ ਇੱਕ ਵੱਡੇ ਪ੍ਰੋਜੈਕਟ ਦੇ ਵਿੱਚ ਆਪ ਦਾ ਹਿੱਸਾ ਲੈ ਸਕਦੇ ਹੋ ਐਂਡ ਉਹਦੇ ਉੱਤੇ ਰਿਟਰਨਸ ਲੈ ਸਕਦੇ ਹੋ, ਲੰਬੇ ਸਮੇਂ ਲਈ ਵੈਲਥ ਨੂੰ ਗਰੋ ਕਰ ਸਕਦੇ ਹੋ। ਸਾਡੇ ਨਾਲ ਜੁੜੇ ਹਨ ਪਰਮ ਜੋਹਲ, ਹਰਪ੍ਰੀਤ ਧਾਲੀਵਾਲ। ਵੈਲਕਮ ਬੈਕ ਟੂ ਦ ਪ੍ਰੋਗਰਾਮ, co-founders of Park Capital Holdings. ਪਰਮ, ਮੈਂ ਤੁਹਾਡੇ ਨਾਲ ਇਹ ਗੱਲ ਕਰਨਾ ਚਾਹੁੰਦੀ ਸੀ ਕਿ ਕਿਸ ਤਰ੍ਹਾਂ ਇਸ ਵੇਲੇ ਜੋ ਐਕਨੋਮਿਕ ਕਲਾਈਮੇਟ ਹੈਗਾ, it's creating a lot of uncertainty. ਲੋਕਾਂ ਨੂੰ ਝਿਜਕ ਹੁੰਦੀ ਹੈ ਜਦੋਂ ਉਹ ਆਪਦੇ ਪੈਸਿਆਂ ਨੂੰ ਇਨਵੈਸਟ ਕਰਨ ਬਾਰੇ ਸੋਚਦੇ ਆ, right? Tell me about the kind of properties you guys invest in, and what this climate has kind of meant for your business. To start, we primarily focus on commercial real estate only, whether that being retail or multifamily. We feel like those are the areas we really have a good grasp and expertise, and we understand multifamily very well, just the need for housing. We don't feel like it's going off anywhere. And then retail also has its positive benefits, just with convenience, triple net leases. You're able to grow fundamentally if you have those types of assets, right? Currently, about the current market conditions, honestly, we're loving this, right? I mean, because this is a good time. Nothing really makes sense, right? You know, as interest rates rise, it's basic finance principles, real estate valuations have to come down, sort of match the affordability index, right? Because if interest rates are selling at, 7%, 8% is what your commercial bankers are going to give you, but a seller's selling you at a 5 cap, you already know you're not going to cash flow, you're not going to break even, none of that's going to happen, right? So we're basically, right now, it's the patience game. Cash is king. Thankfully, we've already been raising funds, right? And we're still trying to acquire more funds for bigger projects, but we're playing the waiting game right now, because if a seller really wants to sell, he's going to have to come back down and meet that interest rate environment. Otherwise, he won't have any luck. And another thing that a lot of people aren't talking about are scheduled balloon payments that are coming up. People that got lower rates in 2018, 2019, 2020, only did a 5-year, 7-year, 10-year AM, whatever the case may be.
those are going to have to get refinanced. And if they haven't got baked in higher rents, that capital appreciation, when their banker comes to them and like, hey, look, we're only going to do a 75-25 refi, you only meet a 65 threshold, we need to meet the difference, a lot of people are going to be screwed, right? And for that, we're just being patient, waiting the game. We're honestly, we're loving the environment. Nothing makes sense, but you know that's where the money is being made. Perm, ਜਦੋਂ commercial real estate ਦੀ ਗੱਲ ਆਉਂਦੀ ਹੈ, you know, once again, this is not everyone's cup of tea, right? ਸਾਡੀ community ਦੇ ਵਿੱਚ real estate investment ਬਾਰੇ ਲੋਕਾਂ ਨੂੰ ਕਾਫੀ ਅੰਦਾਜ਼ਾ ਹੈਗਾ, but maybe they do it on a smaller level, like you said, ਇੱਕ ਜਾਂ ਦੋ ਤੁਸੀਂ properties ਲੈ ਲਓ, ਚੜ੍ਹਾ ਦਿਓ, ਉਹਨਾਂ ਨੂੰ ਕਿਰਾਏ ਤੇ ਚੜ੍ਹਾ ਦਿਓ, right? How is commercial real estate when you scale up? What kind of experience is that for a potential investor? ਆਪਾਂ ਤਾਂ ਸਾਰਿਆਂ ਨੂੰ encourage ਕਰਦੇ ਹਾਂ. Look, ਸਾਡੀ philosophy ਆ ਵੀ ਆਪਣਾ small family fund ਆ, right? ਆਪਾਂ ਚਾਹੁੰਦੇ ਵੀ ਸਾਰੇ ਜਾਣੇ ਜਿੱਤਣ, ਵੀ ਕਿਉਂਕਿ ਪੈਸੇ ਸਾਰਿਆਂ ਨੂੰ ਬਣਦੇ ਆ ਤੇ ਅਸੀਂ ਇਕੱਲੇ ਨਹੀਂ ਆ ਜਿਹੜੇ ਰੀਅਲ ਏਸਟੇਟ ਖਰੀਦਦੇ ਆ. ਤੁਸੀਂ ਘਰੇ ਬੈਠੇ ਵੀ ਤੁਹਾਡੇ ਕੋਲ ਵੀ ਇੱਕ ਦੋ ਘਰ ਹੋਣਗੇ. ਆਪਾਂ ਇਹੋ ਹੀ ਪ੍ਰੀਚ ਕਰਦੇ ਆ ਵੀ ਇੰਪੋਰਟੈਂਸ ਆ ਵੀ ਤੁਹਾਨੂੰ ਐਸੈਟ ਬਿਲਡ ਕਰਨੇ ਚਾਹੀਦੇ ਆ ਫਿਰ ਨੈਕਸਟ ਜਨਰੇਸ਼ਨ ਲਈ, ਰਾਈਟ? ਉਹ ਆਪਣਾ ਮੇਨ ਫੋਕਸ ਆ. ਐਂਡ ਡਿਫਰੈਂਸ ਇਹ ਆ ਵੀ ਜਿਹੜਾ ਬੰਦਾ 1 2 3 4 ਘਰ ਦਿੰਦਾ ਨਾ, ਉਸ ਗੇਮ ਤੁਹਾਡੀ ਹੁੰਦੀ ਆ 30 ਈਅਰ ਤੁਹਾਨੂੰ ਫਿਕਸ ਮੋਰਗੇਜ ਮਿਲ ਜਾਂਦੀ ਆ. ਜਦੋਂ ਤੁਹਾਡੇ ਯੂਨਿਟ 5 ਤੋਂ ਵੱਧ ਜਾਂਦੇ ਆ, ਤੁਸੀਂ ਕਮਰਸ਼ੀਅਲ ਸਪੇਸ ਆ ਜਾਂਦੇ ਆ ਤੇ ਪਲੱਸ ਰੀਟੇਲ ਸ਼ਾਪਿੰਗ ਸੈਂਟਰ ਜੋ ਤੁਸੀਂ ਲੈਂਦੇ ਆ, ਰਾਈਟ? ਉਹ ਜਦੋਂ ਤੁਸੀਂ ਬੈਂਕ ਨੂੰ ਜਾਂਦੇ ਆ, ਉਹ ਸਟ੍ਰਿਕਟਲੀ ਆ ਵੀ ਉਹ ਪ੍ਰਾਪਰਟੀ ਉਹਦੀ ਕੀਮਤ ਕੀ ਆ ਵੀ ਉਹ ਬਣਦਾ ਕਿੰਨਾ ਪੈਸਾ ਬਣਦਾ, ਰਾਈਟ? ਜਦੋਂ ਤੁਸੀਂ 4 ਘਰ ਤੋਂ ਥੱਲੇ ਆ, ਉਹ ਹੁੰਦਾ ਵੀ ਕਾਂ ਪਿਆ ਵੀ ਤੁਹਾਡੇ ਘਰ ਲੱਗੇ ਕਿੰਨੇ ਮਹਿੰਗੇ ਆ, ਤੁਹਾਨੂੰ ਪੂਰਾ ਵੈਲਿਊ ਮਿਲਣਾ ਨਹੀਂ ਆ. ਅਸੀਂ ਸਾਰਿਆਂ ਨੂੰ ਇਨਕਰੇਜ ਕਰਦੇ ਹਾਂ ਵੀ ਰੀਅਲ ਏਸਟੇਟ ਦੇ ਵਿੱਚ ਵੇਖੋ, ਜੇ ਤੁਸੀਂ ਸਾਡੇ ਨਾਲ ਪਾਰਟਨਰ ਵੀ ਕਰਨਾ, ਨੋ ਪ੍ਰੋਬਲਮ, ਤੁਸੀਂ ਸਾਨੂੰ ਫੋਨ ਕਰ ਸਕਦੇ ਆ, ਸਾਨੂੰ ਪੁੱਛ ਸਕਦੇ ਆ ਵੀ ਯਾਰ ਮੈਂ ਆਹ ਸੋਚਦਾ ਹੀ, ਮੇਰੇ ਕੋਲ ਆਹ ਡੀਲ ਹੈਗੀ ਆ, ਤੁਹਾਡਾ ਕੀ ਇਰਾਦਾ ਆ. ਆਪਾਂ ਮੋਰ ਦੈਨ ਹੈਪੀ ਤੁਹਾਨੂੰ ਗਰੋ ਕਰਨ ਨੂੰ, ਕਿਉਂਕਿ ਸਾਡਾ ਫਿਲਾਸਫੀ ਆ ਵੀ ਜੇ ਤੁਸੀਂ ਗਰੋ ਕਰ ਸਕਦੇ ਆ ਤੇ ਅਸੀਂ ਵੀ ਗਰੋ ਕਰਨ ਦੇ ਆ. ਮੇਬੀ ਅੱਜ ਨਹੀਂ, ਮੇਬੀ ਸਵੇਰੇ ਨਹੀਂ, ਅਗਲੇ ਸਾਲ ਨਹੀਂ, ਮੇਬੀ 5 ਸਾਲ ਨਾਲ ਆਪਾਂ ਟੁਗੇਦਰ ਵਰਕ ਕਰ ਸਕਦੇ ਆ, ਰਾਈਟ? ਸੋ ਜਿੰਨਾ ਹੀ ਆਪਾਂ ਕਮਿਊਨਿਟੀ ਨੂੰ ਬੈਨੀਫਿਟ ਕਰਦੇ ਆ ਤੇ ਆਪਾਂ ਸਾਰਾ ਗਰੋ ਕਰਦੇ ਆ, ਉਨਾ ਹੀ ਖੁਸ਼ੀ ਜ਼ਿਆਦਾ ਜ਼ਿੰਦਗੀ 'ਚ ਹੁੰਦੀ ਆ, ਰਾਈਟ? I would love for you guys to tell me ਕਿ ਪ੍ਰੋਸੈਸ ਕਿਸ ਤਰ੍ਹਾਂ ਲੱਗਦਾ ਹੈ, ਰਾਈਟ? ਕਿ ਅਗਰ ਕੋਈ ਸਾਡੇ ਦਰਸ਼ਕ ਸੁਣ ਰਹੇ ਕਿ ਓਕੇ ਅਸੀਂ ਇਸ ਚੀਜ਼ ਨੂੰ ਟਰਾਈ ਕਰਨਾ ਚਾਹੁੰਦੇ ਹਾਂ, ਸਾਡੇ ਕੋਲ ਪੈਸਾ ਪਿਆ ਹੈ, ਬੈਂਕ 'ਚ ਹੀ ਪਿਆ ਹੋਇਆ ਹੈ, ਉਹ ਪੈਸਾ ਬਣਾ ਨਹੀਂ ਰਿਹਾ, ਸਿਰਫ ਉੱਥੇ ਪਿਆ ਹੀ ਹੋਇਆ ਹੈ. What does the process look like ਅਗਰ ਕੋਈ ਤੁਹਾਡੇ ਨਾਲ ਇਨਵੈਸਟ ਕਰਨਾ ਚਾਹੁੰਦਾ ਹੈ? To start, we encourage everyone, just pick up the phone, give us a call. Before we get into any numbers, any type of investing, we want to make sure our ideologies align. We're a long-term investing firm. We're looking to create generational wealth. We don't want a quick buck. You know, if you're looking to come in, invest your money, get 100% next year, I'll tell you right now, you're not the people for us, right? That's just not how business works, right? Just coming along that, we really want to focus on the generational side. And from that, it just depends, where you're at in life, where your finances are. We don't want to encourage anyone if they're on their last dollar, give it to us. No, don't do that, right? Let us help you get to where you need to be. So maybe one day you can invest, you can make these types of decisions once you get there. So the first thing is, hey, pick up the phone, call us, let's see if we align. And hey, if we do and you're accredited and you're at that point of life where you want to grow, we'll be more than happy to sit you down, teach you about the process and show you how we work. We're completely transparent about how we acquire properties, how we manage the properties, what goes into it. Every 3 months, we send out a synopsis of how the property is performing, what we expect for the next 3 months. And as you mentioned earlier, we only deal in all, check, what is it? Check, wire, and card, right? No cash. So. Harpreet, to see is 3 months, every 3 months, you send out this, letter, kind of like a summary of how everyone's money is doing. Aside from that, key experience hunda investors, I mean, are they getting a phone call if something happens at one of the properties? No. Oh, sirdardi, oh process kis tarah tusi handle karde ho? Yeah. ਜਿਹੜਾ ਕੰਮ ਆ ਜਿੱਦਾਂ ਇਹ ਇੰਨਾ ਔਖਾ ਨਹੀਂ ਕੰਮ ਆ, ਪਰ ਬੰਦੇ ਨੂੰ ਜੋ ਤੁਸੀਂ ਜ਼ਿੰਦਗੀ ਦੇ ਵਿੱਚ ਕਰਦੇ, ਜਿਹੜੇ ਪੈਸੇ ਤੁਹਾਨੂੰ ਆਉਂਦੇ ਆ, ਉਹ ਸਿਰਦਰਦੀ ਲੈਣੀ ਪੈਣੀ ਆ, ਰਾਈਟ? ਕੋਈ ਕੰਮ ਜ਼ਿੰਦਗੀ ਦੇ ਵਿੱਚ ਹੈ ਨਹੀਂ ਆ ਵੀ ਜਿਹੜੀ ਸਿਰਦਰਦੀ ਨਹੀਂ ਹੈਗੀ. ਸਾਡਾ ਕੰਮ ਇਹ ਆ ਵੀ ਜਦੋਂ ਤੁਸੀਂ ਸਾਡੇ ਪਾਰਟਨਰ ਬਣ ਜਾਂਦੇ ਆ, ਤੁਹਾਡਾ ਹਿੱਸਾ ਹੈਗਾ, ਉਹ ਜਿਹੜੀਆਂ ਸਿਰਦਰਦੀਆਂ ਜਿਹੜਾ ਡੇ ਟੂ ਡੇ ਕਹਿੰਦੇ ਆ, ਉਹ ਸਾਡੇ ਸਿਰ ਦੇ ਉੱਤੇ ਆਉਂਦੇ ਆ, ਰਾਈਟ? ਐਗਜ਼ਾਮਪਲ ਮੈਂ ਤੁਹਾਨੂੰ ਕਹਿ ਦੇਣਾ, ਹੁਣ ਅੱਜ ਵੈਨਸਡੇ ਆ, ਸੋ ਮੰਡੇ ਮੈਨੂੰ ਫੋਨ ਆਇਆ, ਇੱਕ ਆਪਣੇ ਕੋਲ ਡਿਊਪਲੈਕਸ ਆ ਬੈਕ ਮੇਰੇ ਸ਼ਹਿਰ ਦੇ ਵਿੱਚ, ਤੇ ਮੇਰਾ ਪ੍ਰਾਪਰਟੀ ਮੈਨੇਜਰ ਨੇ ਕਿਹਾ ਵੀ ਇੰਸਪੈਕਸ਼ਨ ਕਰ ਡਰਾਈਵ ਬਾਈ ਕਰਨ ਡਿਆ ਸੀ, ਤੇ ਉੱਥੇ ਬੰਦੇ ਗਰਾਜ ਦੇ ਵਿੱਚ ਸੌਣ ਡਏ ਸੀ ਤੇ ਮੇਰਾ ਟੈਨੈਂਟ ਉਹਨਾਂ ਨੂੰ ਰੈਂਟ ਕਰਨ ਡਿਆ ਸੀ. ਤੇ ਹੁਣ ਮੈਂ ਕੀ ਕਰਾਂ? ਮੈਂ ਤਾਂ ਡੈਵਸ ਬੈਠਾ, ਰਾਈਟ? ਉਹ ਸਿਰਦਰਦੀਆਂ ਤੁਹਾਨੂੰ ਡੀਲ ਕਰਨੀਆਂ ਪੈਂਦੀਆਂ. ਸੋ ਜਿਹੜਾ ਬੰਦਾ ਆਪ ਕਰਦਾ, ਉਹਨਾਂ ਨੂੰ ਪ੍ਰਿਪੇਅਰ ਹੋਣਾ ਚਾਹੀਦਾ ਵੀ ਇੱਦਾਂ ਦੇ ਜਿੱਦਾਂ ਹੁੰਦੇ ਆ. ਪਰ ਠੀਕ ਹੈ, ਸਾਰੇ ਬਿਜ਼ਨਸ ਦੇ ਵਿੱਚ ਇਹਦਾ ਸਿਰਦਰਦੀ ਆਉਂਦੀ ਆ.
ਸਾਡੀ ਪਾਰਟਨਰਸ਼ਿਪ ਦੇ ਵਿੱਚ ਅਸੀਂ ਸਿਰਦਰਦੀ ਸਾਰੀ ਲੈਂਦੇ ਆ ਪਰ ਅਸੀਂ ਇਹ ਕਹਿੰਦੇ ਆ ਵੀ ਜੋ ਸਾਨੂੰ ਕੋਈ ਪ੍ਰੈਸ਼ਰ ਨਹੀਂ ਹੈਗੀ ਇਨ ਦ ਸੈਂਸ ਆ ਵੀ ਤੈਨੂੰ ਰਿਟਰਨ ਦੇਣੇ ਨਾ ਅਸੀਂ ਤੈਨੂੰ ਕਿਤੇ ਵੀ ਕਹਾਂਗੇ ਉਹ ਤੁਸੀਂ ਤੈਨੂੰ ਲੱਖ ਦਿਓ ਅਸੀਂ ਤੈਨੂੰ 8 ਦੇਵਾਂਗੇ %, ਇੱਦਾਂ ਕਿਤੇ ਕੰਮ ਨਾ ਹੋਗਾ। ਸਾਡਾ ਸਿੱਧਾ ਕੰਮ ਆ ਤੁਸੀਂ ਪੈਸੇ ਪਾਉਣੇ ਆ ਤੁਹਾਡਾ ਹਿੱਸਾ ਬਣਦਾ ਆ ਤੇ ਜਿੰਨੀ ਪ੍ਰਾਪਰਟੀ ਦੇ ਵਿੱਚੋਂ ਪ੍ਰੋਫਿਟ ਆਉਂਦਾ ਜਿੰਨਾ ਤੁਹਾਡਾ ਹਿੱਸਾ ਉਹਨਾਂ ਤੁਹਾਨੂੰ ਪੈਸਾ ਆਉਣਾ। ਮੈਂ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਜਿਹੜਾ ਰੀਅਲ ਏਸਟੇਟ ਦਾ ਕੰਮ ਆ ਇਹ ਰਾਤੋਂ ਰਾਤ ਦਾ ਅਮੀਰ ਹੋਣ ਦਾ ਗੱਲ ਨਹੀਂ ਹੈਗਾ। ਇਹ ਰੀਅਲ ਏਸਟੇਟ ਦੀ ਗੇਮ ਹੁੰਦੀ ਆ ਵੀ 10 ਸਾਲ 15 ਸਾਲ ਦੇ ਵਿੱਚ ਲਾਈਫ ਟਾਈਮ ਦੇ ਵਿੱਚ ਵੀ ਜਿਹੜਾ ਤੁਹਾਡਾ ਹਿੱਸਾ ਤੁਸੀਂ ਸਾਡੇ ਨਾਲ ਪਾਉਣੇ ਆ ਉਹ ਤੁਹਾਡੇ ਨਿਆਣਿਆਂ ਨੂੰ ਵੀ ਜਾਊਗਾ ਤੁਹਾਡੇ ਸਾਰੇ ਪਰਿਵਾਰ ਦੇ ਵਿੱਚ ਰਹੂਗਾ। ਤੇ ਤੁਸੀਂ ਅਮਰੀਕਾ ਦੇ ਵਿੱਚ ਬਾਕੀਆਂ ਕਮਿਊਨਿਟੀਆਂ ਵੇਖੋ ਜਿੱਦਾਂ ਜਿਹੜੇ ਅਮਰੀਕਨ ਬੰਦੇ ਆ ਜਿੱਦਾਂ ਚਾਈਨੀਜ਼ ਬੰਦੇ ਆ ਇਟਾਲੀਅਨ ਬੰਦੇ ਜਿਹੜੇ ਇੱਥੇ ਬਿਫੋਰ ਆਪਣੇ ਤੋਂ ਪਹਿਲਾਂ ਆਏ ਆ ਉਹਨਾਂ ਦਾ ਮੈਜੋਰਿਟੀ ਵੈਲਥ ਹੈਗਾ ਆ ਰੀਅਲ ਏਸਟੇਟ ਦੇ ਵਿੱਚ ਆ ਤੇ ਮੈਜੋਰਿਟੀ ਮਿਲੀਅਨਰ ਆ ਦੇਸ਼ ਦੇ ਵਿੱਚ ਰੀਅਲ ਏਸਟੇਟ ਦੇ ਵਿੱਚ ਆ ਕਿਉਂਕਿ ਇਹ ਸਿੰਪਲ ਪ੍ਰੋਸੈਸ ਹੈ ਤੁਹਾਨੂੰ ਪ੍ਰੋਸੈਸ ਟਰਸਟ ਕਰਨਾ ਪੈਣਾ। ਇਹ ਟਾਈਮ ਲੱਗਦਾ ਚੀਜ਼ ਬਣੂ ਇਹ ਰਾਤੋਂ ਰਾਤ ਗੱਲ ਨਹੀਂ ਹੋਣੀ। ਜੇ ਤੁਹਾਡੇ ਕੋਲ ਟਾਈਮ ਹੈਗਾ ਜੇ ਤੁਸੀਂ ਸਿੱਖਣਾ ਚਾਹੁੰਦੇ ਆ ਤੇ ਤੁਸੀਂ ਮੋਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਆ ਅਸੀਂ ਸਾਨੂੰ ਫੋਨ ਕਰੋ ਅਸੀਂ ਬੈਠੇ ਆ ਤੁਹਾਡੇ ਲਈ ਆਨਸਰ ਕਰਨ ਨੂੰ ਕੁਐਸਚਨ। ਪਰਮ ਪਰਮ ਹਰਪ੍ਰੀਤ ਤੁਸੀਂ ਸਾਡੇ ਨਾਲ ਜੁੜੇ ਹੋ ਇਸ ਲਾਈਵ ਦੇ ਵਿੱਚ ਦਰਸ਼ਕ ਜੁੜੇ ਹਨ ਉਹਨਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਇਹ ਲਾਈਵ ਸ਼ੋਅ ਅਸੀਂ ਤੁਹਾਡੇ ਨਾਲ ਹਰ ਦੂਜੇ ਹਫਤੇ ਇਸੇ ਟਾਈਮ ਤੇ ਇਸੇ ਚੈਨਲ ਤੇ ਪੇਸ਼ ਕਰਾਂਗੇ। ਆਫ ਕੋਰਸ ਤੁਸੀਂ ਇਹਨੂੰ YouTube Facebook ਤੇ ਵੀ ਵੇਖ ਸਕਦੇ ਹੋ ਬਾਅਦ ਚ ਨੂੰ ਅਪਲੋਡ ਕਰਾਂਗੇ। ਪਰਮ ਹਰਪ੍ਰੀਤ there's so many questions I have for you guys ਖਾਸ ਕਰਕੇ ਕਿ ਜਦੋਂ ਤੁਸੀਂ ਕਿਹਾ ਕਿ ਤੁਹਾਡੇ ਨਾਲ ਕਿਉਂ ਕਿਸੇ ਨੂੰ ਇਨਵੈਸਟ ਕਰਨਾ ਚਾਹੀਦਾ versus some of the other investment options out there. I don't even think we have time to get to that. But what I want you guys to both tell me program ਨੂੰ wrap up ਕਰਨ ਤੋਂ ਪਹਿਲੇ ਇਹਦਾ 2-3 ਵਾਰੀ ਜ਼ਿਕਰ ਹੋਇਆ ਹੈ this idea of generational wealth right ਸਾਡੀ ਕਮਿਊਨਿਟੀ ਦੇ ਵਿੱਚ ਮਿਹਨਤ ਅਸੀਂ ਬਹੁਤ ਕਰਦੇ ਹਾਂ but ਕਦੀ ਕਵਾਰ we work hard we don't work smart. Right? Exactly. So ਅਗਰ ਕਿਸੇ ਦੇ ਬੈਂਕ ਅਕਾਊਂਟ ਵਿੱਚ 50 70 100 1000 ਪਿਆ ਹੋਇਆ ਹੈ and they're very hesitant or they're afraid to do anything with it but ਉਹਨਾਂ ਨੂੰ ਪਤਾ ਹੈ ਕਿ ਮੈਂ ਤਾਂ ਸਾਰੀ ਜ਼ਿੰਦਗੀ ਕੰਮ ਨਹੀਂ ਕਰ ਸਕਦਾ they are maybe getting towards retirement ਉਹ ਬੱਚਿਆਂ ਨੂੰ ਕੁਝ ਜ਼ਿਆਦਾ ਹੋਰ ਦੇਣਾ ਚਾਹੁੰਦੇ ਹੈ more than what's sitting there right ਉਨ ਦਰਸ਼ਕਾਂ ਨੂੰ ਮੈਂ ਚਾਹਾਂਗੀ ਤੁਸੀਂ ਦੋਨੋਂ ਇੱਕ ਕਰਕੇ ਦੱਸੋ this idea of generational wealth how they can grow that 50 60 70 100,000 into millions of dollars for their kids using this type of investment strategy. So ਜਿਹੜੀ ਆਪਣੀ ਫੰਡ ਦੀ ਸਟਰਕਚਰ ਆ ਨਾ ਜਿੱਦਾਂ ਹੁਣ ਆਪਣਾ ਗੋਲ ਹੈ ਵੀ 1.5 to 2 million ਅਸੀਂ ਜੋੜਨਾ ਅੱਜ ਟੂ ਡੇਟ ਅਸੀਂ 9 ਲੱਖ ਜੋੜਿਆ ਰਾਈਟ ਉਹ ਜਦੋਂ ਆਪਣਾ ਫੰਡ ਕਲੋਜ਼ ਹੋ ਜਾਂਦਾ ਉਹ ਇੱਕ ਬਿਜ਼ਨਸ ਬਣ ਗਿਆ ਉਹਦੇ ਵਿੱਚ ਤੁਹਾਡੇ ਬਿਜ਼ਨਸ ਵਿੱਚ ਤੁਹਾਡਾ ਹਿੱਸਾ ਹੈਗਾ ਆ ਜੋ ਆਪਾਂ ਖਰੀਦਾਂਗੇ ਜਦੋਂ ਆਪਾਂ ਆਪਣੀ ਜਿਹੜੀ ਡੀਲ ਹੁਣ ਆਪਾਂ ਵਰਕ ਕਰਦੇ ਆ 145 ਯੂਨਿਟ ਡੀਲ ਆ ਉਸ ਡੀਲ ਦੇ ਵਿੱਚ ਸਾਡੀ ਪ੍ਰੋਜੈਕਸ਼ਨ ਆ ਵੀ ਅਸੀਂ ਆਲਮੋਸਟ 11 ਮਿਲੀਅਨ ਅਸੀਂ ਟੋਟਲ ਡੈਟ ਹੋਊਗਾ ਪਰ 23 ਮਿਲੀਅਨ ਦੀ ਵੈਲਿਊ ਹੋਊਗੀ ਰਾਈਟ ਉਹ 'ਚੋਂ ਤੁਹਾਨੂੰ ਪੈਸੇ ਆਉਣਗੇ ਤੇ ਜਿਹੜੇ ਗੈਪ ਆ ਜਿਹੜੀ ਐਕੁਇਟੀ ਵਿੱਚ ਬਣੀ ਆ ਉਹ ਅਸੀਂ ਰੀਫਾਈਨੈਂਸ ਕਰਕੇ ਅਸੀਂ ਹੋਰ ਪ੍ਰਾਪਰਟੀ ਖਰੀਦਾਂਗੇ ਉਹ ਵੀ ਤੁਹਾਡਾ ਹਿੱਸਾ ਹੋਊਗਾ ਉਹ ਬਿਜ਼ਨਸ ਦੇ ਵਿੱਚ ਹੋਊਗਾ ਤੇ ਜਦੋਂ ਤੁਹਾਡਾ ਟਾਈਮ ਆਊਗਾ ਵੀ ਤੁਸੀਂ ਆਪਣੇ ਨਿਆਣਿਆਂ ਨੂੰ ਉਹ ਹਿੱਸਾ ਦੇਣਾ ਤੁਸੀਂ ਦੇ ਸਕਦੇ ਆ ਉਹ ਫੰਡ ਕੰਟੀਨਿਊਸਲੀ ਗਰੋ ਹੋਊਗਾ। ਹਰਪ੍ਰੀਤ ਨੇ ਅਰਲੀਅਰ ਕਿਹਾ ਸਾਨੂੰ ਕੋਈ ਇੰਟਰਸਟ ਨਹੀਂ ਹੈਗਾ ਵੀ ਸ਼ਾਰਟ ਟਰਮ ਕੰਮ ਕਰਨ ਦੇ ਵਿੱਚ ਅਸੀਂ ਕਰ ਸਕਦੇ ਹਾਂ ਸ਼ਾਰਟ ਟਰਮ ਕੰਮ ਵੀ ਜਿੱਦਾਂ ਮਿਲੀਅਨ ਪਾ ਕੇ ਚੀਜ਼ ਬਣਾ ਕੇ ਵੇਚ ਕੇ ਅਸੀਂ ਵੇਚਣ ਵਾਲੇ ਨਹੀਂ ਆ ਅਸੀਂ ਹੋਲਡ ਕਰਨ ਵਾਲੇ ਆ ਅਸੀਂ ਜ਼ਮੀਨ ਰੱਖਣੀ ਆ ਕਿਉਂਕਿ ਸਾਨੂੰ ਪਤਾ ਆ ਵੀ ਐਜ਼ ਲੌਂਗ ਐਜ਼ ਇੱਥੇ ਬੰਦਾ ਦੁਨੀਆ ਦੇ ਵਿੱਚ ਹੈਗਾ ਉਹ ਜ਼ਮੀਨ ਦਾ ਪੈਲੀ ਦਾ ਜੋ ਮਰਜ਼ੀ ਉਹਦਾ ਵੈਲਿਊ ਹੋਊਗਾ। ਤੇ ਇੱਕ ਗੱਲ ਸੋਚੋ ਜੇ ਤੁਸੀਂ ਘਰੇ ਬੈਠੇ ਆ ਕਿਤੇ ਵੀ ਤੁਹਾਡਾ ਕਿਰਾਇਆ ਡਿੱਗਿਆ ਕਿਰਾਇਆ ਇਕੱਲਾ ਵਧਣਾ ਤੇ ਤੁਸੀਂ ਅੱਜ ਵੀ ਜੋ ਹਾਲਤ ਹੋਣ ਡਈ ਇਕਾਨਮੀ ਦੇ ਵਿੱਚ ਹੋਣ ਡਈ ਆ ਜੋ ਤੁਸੀਂ ਚੀਜ਼ ਤੁਸੀਂ ਖਰੀਦਣ ਡਏ ਆ ਜਾਂ ਤੁਹਾਨੂੰ ਲੋੜ ਆ ਉਹਦੀ ਵੀ ਕੀਮਤ ਵੱਧਦੀ ਆ ਰਾਈਟ। ਸੋ ਜਿਹੜਾ ਬੰਦੇ ਨੇ ਇੱਕ ਵਾਰ ਲੈ ਲਈ ਚੀਜ਼ ਉਹਦਾ ਕਿਰਾਇਆ ਵਧੀ ਜਾਣਾ ਉਹਦੇ ਪੈਸੇ ਵੀ ਵਧੀ ਜਾਣੇ ਆ ਪਰ ਟਾਈਮ ਲੱਗਣਾ। ਹੁਣ ਜਿਹੜਾ ਬੰਦਾ ਕਹਿੰਦਾ ਵੀ ਅੱਜ ਦੇ ਦਿਓ ਤੇ ਮੈਂ ਬਸ ਦੈਟਸ ਇਟ ਮੈਂ ਸਿਟ ਬੈਕ ਕਰੂੰਗਾ ਸ਼ੋਰ ਜੇ ਤੁਹਾਡੇ ਕੋਲ ਮਿਲੀਅਨ ਹੈਗੇ ਆ ਤੁਸੀਂ ਇਨਵੈਸਟ ਕਰ ਸਕਦੇ ਠੀਕ ਪਰ ਰੈਗੂਲਰ ਪੀਪਲ ਜਿੱਦਾਂ ਮੇਰਾ ਮਾਮ ਡੈਡ ਆ ਉਹ ਵੀ ਆਪਣੇ ਫੰਡ ਦੇ ਵਿੱਚ ਪਾਏ ਇਹਦੇ ਮਾਮ ਡੈਡ ਨੇ ਵਿੱਚ ਪਾਏ ਆ ਮੇਰੇ ਭੈਣ ਭਰਾਵਾਂ ਨੇ ਵਿੱਚ ਪਾਏ ਆ ਅਸੀਂ ਉਹਨਾਂ ਨੂੰ ਸਾਰਾ ਪੇਸ਼ੈਂਟ ਬਣੋ ਵੀ ਰਾਤ ਹੋਣਾ ਨਹੀਂ ਪਰ ਟਾਈਮ ਦੇ ਵਿੱਚ ਹੋਊਗਾ ਤੇ ਗਾਂ ਜਦੋਂ ਮੈਂ ਤੇ ਹਰਪ੍ਰੀਤ ਬੁੜੇ ਹੋ ਗਏ ਸਾਡੇ ਨਿਆਣਿਆਂ ਕੋਲ ਹਿੱਸਾ ਜਾਊਗਾ ਸੋ ਇਹ ਗੱਲ ਆ ਵੀ ਜਿਹੜੀ ਟ੍ਰਾਂਸਫਰ ਵੈਲਥ ਹੈਗੀ ਆ ਨਾ that's how you succeed in this country. I mean ਜਦੋਂ ਆਪਾਂ ਪੜ੍ਹੇ ਹਾਂ ਆਪਾਂ ਕਾਲਜ ਗਏ ਹਾਂ ਆਪਾਂ ਵੇਖਣੇ ਵੀ ਬਾਕੀ ਜਿੱਦਾਂ ethnic group ਕਿੱਦਾਂ ਹੈਗੇ ਸੀ they were like oh yeah my mom and dad just handed me stocks ਵੀ ਮੈਨੂੰ ਉਹਨਾਂ ਨੇ ਸਟਾਕ ਦਿੱਤੇ ਆ ਉਹ ਜਦੋਂ ਮੈਂ 30 ਸਾਲ ਦਾ ਹੋ ਗਿਆ ਉਹਨਾਂ ਨੇ ਮੈਨੂੰ ਦੇ ਦੇਣਾ
ਤੇ ਆਪਾਂ ਵੇਖਣ ਡਿਆ ਵੀ ਮੈਂ ਤੇ ਇਹ ਵੇਖਣ ਡਿਆ ਮੈਂ ਮੇਰੇ ਵੱਲ ਵੇਖਣ ਡਿਆ ਆਪਾਂ ਨੂੰ ਆਪ ਬਣਨਾ ਪੈਣਾ Right, ਰਾਈਟ of course. ਸੋ ਵੀ ਸਾਰਾ ਜਣਾ ਚਾਹੁੰਦਾ ਆ ਸਾਰੇ ਪਰਿਵਾਰ ਚਾਹੁੰਦੇ ਆ ਵੀ ਜਦੋਂ ਵੀ ਮੈਂ ਨੈਕਸਟ ਜਨਰੇਸ਼ਨ ਨੂੰ ਕੁਝ ਦੇਵਾਂਗੇ ਰਾਈਟ ਤੇ ਦੈਟਸ ਹਾਊ ਆਵਰ ਕਮਿਊਨਿਟੀ ਇਜ਼ ਸਟਰੈਂਥਨ ਹੋਊਗੀ ਕਿਉਂਕਿ ਜੇ ਆਪਣੇ ਕੁਝ ਹੈਗਾ ਫਿਰ ਤੇ ਆਪਾਂ ਵਾਪਸ ਦੇਵਾਂਗੇ ਫਿਰ ਹੀ ਆਪਾਂ ਗੁਰਦੁਆਰੇ ਨੂੰ ਡੋਨੇਸ਼ਨ ਦੇਵਾਂਗੇ ਫਿਰ ਹੀ ਆਪਾਂ ਖਾਲਸਾ ਏਡ ਨੂੰ ਮਦਦ ਕਰਾਂਗੇ ਜੇ ਆਪਣੇ ਕੋਲ ਹੈਗਾ ਕੁਝ ਨਹੀਂ I ਆ mean that's the only way we can then also ਇਸ ਮੁਲਕ ਦੇ ਵਿੱਚ ਆਪਣਾ ਡਟ ਕੇ ਅਸੀਂ ਆਪਣੀ ਜਿੱਦਾਂ ਕਹਿੰਦੇ ਨਾ we can have our say if we Yes. have our feet Yes. firmly planted. Once again, in closing, Parm Johal, Harpreet Dhaliwal, Park Capital Holdings firm, the co-founders, आज तुहानू इस business venture बारे दस्सन आ रहे, इस investment opportunity बारे जानकारी देन आ रहे, screen ते लिखी हुई information जरूर note कर लो, parkcapitalholdings.com इन्हां दी website है कि numbers भी screen ते लिखे हुए हैं, असी भी तुहानू insist करते हैं, urge करते हैं कि तुसी directly call करके आपने सारे सवाल इन्हां तो पुछो, जानकारी लवो. This is not an overnight decision. But definitely एक long term family ਦੀ generational wealth ਨੂੰ बढ़ाने वाला decision हो सकता है ਤੁਹਾਡੇ ਲਈ. ਇਹਦੇ ਬਾਰੇ ਹੋਰ ਜਾਣਕਾਰੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ every other Wednesday ਬੁੱਧਵਾਰ ਸ਼ਾਮ ਨੂੰ 7 ਵਜੇ ਈਸਟਰਨ ਜਸ ਪੰਜਾਬੀ ਤੇ ਲਾਈਵ ਤੁਹਾਡੇ ਨਾਲ ਜੁੜਾਂਗੇ ਤੇ ਅਗਲੀ ਵਾਰੀ ਤੱਕ ਸਾਨੂੰ ਹੁਣ ਸਾਰਿਆਂ ਨੂੰ ਦਿਓ ਇਜਾਜ਼ਤ. ਸਤਿ ਸ੍ਰੀ ਅਕਾਲ. ਸਤਿ ਸ਼੍ਰੀ ਅਕਾਲ ਜੀ.